अस्सलाम वालेकुम। वालेकुम अस्सलाम। ओ भाई क्या हाल है? तबीयत से ठीक है अल्हम्दुलिल्लाह। मोटरसाइकिल धो लेंदे ये भाई। मोटरसाइकिल तो खलोता हो रहे थे, मैं चूड़ियां चढ़ान खलोता हूँ। ओ यार ऐसी गल नहीं हैगी, मैनू पता है मोटरसाइकिल, पर मोटरसाइकिल भाई मैं चंगी धवानी है भाई चंगी धोवांगे, बेफिक्र रहो तुसी। चंगी तो ਇੱਥੇ ਲਾ ਦੇ ਕਿ ਪਰਾਂ ਕਿਤੇ ਲਾਈਏ? ਇੱਥੇ ਹੀ ਲਾ ਦੇ, ਹੋਰ ਛੱਤ ਤੇ ਲਾਣੀ ਜੇ। ਉਹ ਭਾਈ ਛੱਤ ਤੇ ਕਿਵੇਂ ਲਾ ਦੇ? ਕਿਹੜੇ ਤੂੰ ਪੌੜੀਆਂ ਚੜਾਈਆਂ ਨੇ ਇਥੋਂ? ਤੇ ਭਾਈ ਤੁਹਾਨੂੰ ਕਹਿ ਲਾ ਦਿਓ ਬਾਕੀ ਲੱਗ ਗਈ ਭਾਈ, ਪਰ मोटरसाइकिल भाजी इस तरीके धोनी है। मोटरसाइकिल आई है मेरे परदादियां तो। पहले मेरे परदादे कोल सी, फिर मेरे दादे कोल भी आई है। दादे मेरे ने मेरे प्यो नूं दित्ती है ते मेरे प्यो ने मैनू दित्ती है। ते मोटरसाइकिल नूं खराश ना आवे। ओ यार तू बेफिक्र हो यार। हां तू बेफिक्र हो, ठीक है ना? मोटरसाइकिल खराश ना आवे। नहीं नहीं मोटरसाइकिल खराश नहीं आती, बेफिक्र हो यार। ते भाजी मंगाओ कोई कुर्सी टेबल टूबल मंगाओ मेरे वास्ते। बड़ी गल है जनाब, तुसी ਇਹ ਤਾਂ ਸਾਨੂੰ ਆ ਕੇ ਗੱਡੀ ਵਾਲੇ ਨਹੀਂ ਕਹਿੰਦੇ ਤੇ ਤੁਸੀਂ ਮੋਟਰਸਾਈਕਲ ਤੇ ਆਏ ਜੇ, ਤੇ ਤੁਸੀਂ ਸਾਨੂੰ ਕਹਿੰਦੇ ਕੁਰਸੀ ਮੰਗਾਓ। ਭਾਜੀ ਬਹਿਣਾ ਹੈ ਤੁਹਾਡੇ ਕੋਲ ਇੱਥੇ ਕੋਈ ਅੱਧਾ ਘੰਟਾ ਲੱਗੀ ਜਾਣਾ। ਕੁਰਸੀਆਂ ਪਈਆਂ ਉੱਥੇ ਜਾ ਕੇ ਬਵੋ, ਮੈਂ ਤੁਹਾਨੂੰ ਆਪਣੇ ਸਿਰ ਤੇ ਬਿਠਾਣਾ। ਓਏ ਯਾਰ ਕੁਰਸੀ ਜੋ ਤੂੰ ਚੁੱਕ ਲਿਆਏਗਾ, ਤੂੰ ਇੱਥੇ ਐਫਪੀਏ ਲੱਗਾ ਉੱਥੇ ਲੈ ਕੁਰਸੀ ਚੁੱਕ ਕੇ ਇੱਕ ਮੇਰੇ ਵਾਸਤੇ। ਓਏ ਇੰਨੀਆਂ ਗੱਲਾਂ ਤਾਂ ਗੱਡੀ ਵਾਲੇ ਨਹੀਂ ਕਰਦੇ, ਕਿੰਨੇ ਤੂੰ ਆਪ ਖੜਾਇਆ ਇਹ ਤੇ ਆ ਕੇ ਮੈਨੂੰ ਗੱਲਾਂ ਕਰਨਾ। ਮੈਂ ਕਾਗਜ਼ ਦੀ ਮੋਟਰਸਾਈਕਲ ਲਿਆਇਆ ਭਾਈ, ਮੇਰੇ ਕੋਲ 1 to 5 ਹੈ ਯਾਰ। 1 to 5 ਤੈਨੂੰ ਕਿ ਉੱਥੇ ਜਾ ਕੇ ਬਹਿ ਜਾ, ਤੇ ਤੂੰ ਤੇਰੀ ਮੋਟਰਸਾਈਕਲ ਤਵੀ ਜਾਂਦੀ। ਬਹਿ ਜਾਂਦੇ ਯਾਰ, ਲੜਨਾ ਕਿਉਂ ਪਿਆ? ਜਾ ਮੇਰਾ ਭਰਾ ਉੱਥੇ ਜਾ ਕੇ ਬਹਿ, ਤਵੀ ਜਾਂਦੀ ਤੇਰੀ ਮੋਟਰਸਾਈਕਲ। ਓ ਭਾਜੀ ਹੈਲੋ ਹੈਲੋ ਹੈਲੋ। ਹਾਂਜੀ ਹਾਂਜੀ ਭਾਜੀ ਆਰਾਮ ਨਾਲ, ਮੈਂ ਤੁਹਾਨੂੰ ਅੱਗੇ ਵੀ ਆਖਿਆ, ਤੁਹਾਨੂੰ ਸਮਝਾਇਆ ਕਿ ਬਾਪ ਦਾਦਾ ਨੂੰ ਮੋਟਰਸਾਈਕਲ ਆਈ ਹੈ, ਮੇਰੇ ਪਰਦਾਦੇ ਦਿੱਤੀ ਹੈ। ਮੈਨੂੰ ਪਤਾ ਹੈ तेरे परदादे को तेरे दादे ने दी, दादे को तेरे अब्बू को लाई है, तेरे अब्बू तो तेरे को लाई है। मैनू सारा पता, उत्थे जाके खलोया नहीं तो मैं तेनू ही नवा दीगा। ओ यार आराम ना, फिर भी भाई ध्यान नाल नवा देना तू। और थल्लों भी मार, थल्लों भी मार। थल्लों भी मार रहा मैं जनाब, थल्लों भी मार रहा। ओ भा खलो की करन लगा है? सारा पान लगा मैं मोटरसाइकिल ते मारनी। ओ भाईया ने मैं कपड़े धोआन नहीं आया, मैं मोटरसाइकिल धोआन आया। मैं तेन अगे भी आख्या कि बाप दादा दी मोटरसाइकिल है, दादे परदादे धोई है। तू अल्लाह दे बंदा सरवण धोन लगा। शैंपू लिया उथों। ओ शैंपू लिया, इंदे किहड़े गिड्डियां जिड्डे वाल ने, किहड़े इहनू मैं शैंपू ना धोवां। ओ भाजी जिवें भी तुसीं शैंपू ना धोनी, मैं सरफ को नहीं इस्तेमाल करानी। जा उत्ते जाके बह जा, ये ना होवे कि शैंपू ना पहले मैं तेरा मुंह धो दियां फिर मैं तेरी मोटरसाइकिल धोवां। ओ भाजी लड़ना लुड़ना नहीं गा, शैंपू लेके आओ। ओ यार ये उत्थे जाके बह जा यार, मैं धो देना वा तेरी मोटरसाइकिल, उत्थे जाके बह जा। ओ भाजी ओ कुर्सी मंगा लो, बह बू जावां यार। धुप्पे अल्लाह दा बंदा खड़ोते नूं मैनूं अद्धा घंटा हो गया यार। तू क्यों मेरे दिमाग दी नहीं करन दिया? उत्थे जाके बह जा मेरा वीर, मैं मोटरसाइकिल तेरी धो देना वा। ओ भाई बहन ली दा कोई अच्छा चल मोटर कुर्सी मैं आपे ले आना, कोई खान पीन वास्ते मंगा ला यार। तो फिर ओही गल यार। ओ यार उत्ते शुगर वाला बंदा, अल्लाह दे बंदिया, नहीं ते डिग डुग मांग तेरे पेटे पै जाएगा। तू जूस जास मंगा ला। शुगर तेनू अगे ते जूस होर मंगवा ला, क्यों मेरे पेटे लगा? डाइट मंगा ला। ले डाइट मंगवा ला। तू मोटरसाइकिल तो आना है, लैंड क्लोजर तो आना है, जा उत्थे जाके बह जा। ओ यार मैनू ये दस, जेड़ा तेरे को बंदा आदा चाह पानी नहीं पुछदा ही ओनू? ओ यार नहीं, वो आके सानू मोटरसाइकिल कह के उत्थे बह जांदा, तेरे तरह दिमाग दी तेज नहीं करदा। ओ भाई थले पैप के थल्लों भी जरा मारो चंगी तरह, थले हड्डू टेके ने। थल्ले बह के वेखा, थल्ले तू एलसीडी लवाई हुई है यार। ओ यार अल्लाह दे बंदा थल्लों चैन कवर होंदा है, अल्लाह दे बंदा चंगी तरह बह के मार मूर इनू। ओ यार मेरा वीर उत्थे बह जा यार, मैं तेनू कहना पिया उत्थे बह जा, मैनू तंग ना कर, मैं तेरी मोटरसाइकिल धो देना वा। ओ भाजी मोटरसाइकिल सारी धो लेंदे ने, तू कोई नवीं धोन लगा भाई? थल्लों भी साफ कर, उथों कर, उथों कर थल्लों। यार ये मोटरसाइकिल ना हुई, कोई पता नहीं की हो गई यार। तू मैनू क्यों तंग कीता है? मैं शर्म मारना पिया उन्हें यार। आ भाजी हैंडल खोल के नहीं वाई सकदी? यार तू साबित की करना चाहना मैंने, तू ये दस। यार मैं तो कहना तू मैनू मोटरसाइकिल धोन देनी है कि नहीं धोन दे? ओ यार खोल के वो थल्लों चंगी तरह वाजी, फिर हैंडल जोड़ दी, की होंदा पे 2 मिनट लगने ने। ले ए तू मिस्त्री दी दुकान ते आया, केड़ा मैं हैंडल खोल दे? यार वो बाबा चंगी सफाई हुई होएगी। नहीं नहीं एनजी होनी है, जा उत्थे जाके बह जा। यार 2 मिनट लगने, खोल दे, चाबी नहीं हैगी तेरे कोल? नहीं मेरे को चाबी हैगी, उत्थे जाके बह जा। आ टैंकी भी ला ली, आ थल्लों सफाई होई। यार तू क्यों मेरे दिमाग दी देई करन दे? जा तेरी मेहरबानी, उत्थे जाके बह जा। तू मोटरसाइकिल धुआन आया कि तू मोटर टैंकियां खलवाना है?
ਠੀਕ ਹੈ ਯਾਰ, ਕਰ ਲੈ, ਕਿਉਂ ਲੜੀ ਜਾਂਦਾ? ਭਾਜੀ ਸਲੈਂਸਰ ਵੀ ਇੱਧਰ ਇੱਧਰ, ਆ ਸਲੈਂਸਰ ਨੂੰ ਵੀ ਮਾਰਨਾ। ਇਹਦੇ ਉੱਤੇ ਨਾਂ ਲਿਖਿਆ ਹੋਇਆ, ਵੇਖੋ। ਨਾਂ ਨੂੰ ਨਾ ਕੋਈ ਮਤਲਬ ਬਣੇ। यार जा, तेरी मेहरबानी, ਉੱਥੇ ਜਾ ਕੇ ਬਹਿ ਜਾ ਜਾ। ਉਹ ਮੋਟਰਸਾਈਕਲ ਤੁਹਾਣੀ ਹੈ ਕਿ ਤੂੰ ਡਰਾਮੇ ਕਰਨ ਆਇਆ ਇੱਥੇ ਮੇਰੇ ਨਾਲ? ਭਾਜੀ ਲੜਦੇ ਕਿਉਂ ਪਏ? ਮੈਂ ਤੁਹਾਨੂੰ ਕੰਮ ਸਿਖਾਣਾ ਪਿਆ। ਕੰਮ ਸਿਖਾਣਾ ਪਿਆ ਤੂੰ? ਮੈਂ ਇੱਥੇ ਕੀ ਸ਼ੁਰੂ ਤੋਂ ਕਰਨਾ ਪਿਆ? ਤੂੰ ਹੁਣ ਆ ਗਿਆ ਮੈਨੂੰ ਕੰਮ ਸਿਖਾਣ? ਭਾਈ ਮੈਂ ਕਿਹਾ ਥੋੜਾ ਬਹੁਤ ਨਹੀਂ ਪਤਾ ਹੈਗਾ, ਕੋਈ ਮਸਲਾ ਨਹੀਂ ਭਾਈ। ਸਿਆਣਾ ਬੰਦਾ ਤੈਨੂੰ ਦੱਸਦਾ ਪਿਆ, ਹੋਰ ਕਿਸੇ ਨੂੰ ਕੀ ਚਾਹੀਦਾ? ਬੰਦਾ ਤੂੰ ਪੀੜੀਆਂ ਭੁਗਤਾ ਕੇ ਆਇਆ। ਉਹ ਭਾਜੀ ਲੈ ਕੁਰਸੀ, ਹੁਣ ਡਿੱਗਾਂਗਾ ਫੇਰ ਹੀ ਲਿਆਵੇਂਗਾ। ਲੈ ਕੁਰਸੀ ਉੱਥੋਂ। यार श्लेष बड़ा कुछ चंबड़ ही गया। ਹੋਈ ਨਾ ਗੱਲ। ਅੱਧਾ ਘੰਟਾ ਹੋ ਗਿਆ ਤੈਨੂੰ ਆਣਾ, ਤੈਨੂੰ ਸੁਣੀਂਦਾ ਹੀ ਨਹੀਂ ਸੀ। और कोई चीज चाहिए तो दस दियो। ਰੋਟੀ ਪਾਣੀ ਲੈ ਆ, ਖਾ ਲਈ ਥੋੜੀ। तू यार मोटरसाइकिल तू आना है कि तू होटल ते आया कि तेनू रोटी पानी बार बार तेनू खुआई ਯਾਰ जाएगी? ਭੁੱਖ ਲੱਗੀ ਪੈਂਦੀ, ਤੈਨੂੰ 3 ਘੰਟੇ ਹੋ ਗਏ ਮੋਟਰਸਾਈਕਲ ਧੁੰਦੇ ਨੂੰ। 3 घंटे हो गए तू इत्थे फिल्म वेखन आया है। ਉਹ ਕੋਈ ਦਾਲ, ਰੋਟੀ ਦਾਲ ਕੋਈ ਇੱਥੇ ਵੰਡਦਾ ਮੁੰਡਦਾ ਨਾ, ਉਹ ਹੀ ਲੈ ਆ। यार तू मोटरसाइकिल तू आना है कि तू मुंडे दा रिश्ता वेखन आया कि तेनू बार बार तेनू चंगे चौथे दी आई है? ਉਹ ਯਾਰ ਭੁੱਖ ਲੱਗੀ ਯਾਰ, ਕੀ ਕਹਿ ਸਕਦੇ? ਭੁੱਖ ਲੱਗੀ ਬੰਦੇ ਨੂੰ ਯਾਰ ਕਹਿ ਦੇਣਾ ਚਾਹੀਦਾ ਯਾਰ, ਰੋਟੀ ਰੋਟੀ ਖਵਾ ਦਿਓ। भुख लगी है, जा होटल ते जा। मेरे दिमाग दी नहीं करना पे तू। यार की बंदा आ गया यार, कसम है मेरे ते दिमाग दी नहीं कर दी। एवें दे एक दो और बंदे आ गए ना कसम, मैं तो पागल हो गया। ਉਹ ਐਡੀ ਛੇਤੀ ਸਰਫ ਲਾ ਦਿੱਤਾ ਹੀ, ਥੋੜਾ ਹੋਰ ਮਾਰ ਲਾ, ਹੋਰ ਮਾਰ ਲਾ ਥੋੜਾ ਯਾਰ। ਇੰਦਾ ਵੀ ਯਾਰ ਹੁਣ ਮੈਂ ਫਿਸ਼ਲ ਨਾ ਕਰ ਦਿਆਂ। ਉਹ ਯਾਰ ਬਹੁਤ ਚਿੱਟੀ ਨਿਕਲ ਆਵੇਗੀ। ਚਿੱਟੀ ਨਿਕਲ ਆਵੇਗੀ, ਇਹ ਬੋਟੀ ਹੈ। ਜਾ ਜਾ ਉੱਥੇ ਬਹਿ ਯਾਰ, ਮੈਂ ਮੋਟਰਾਂ ਤੇ ਧੋ ਦੇਣਾ ਜਾ। ਉਹ ਭਾਜੀ ਕਿੱਧਰ ਲੈ ਕੇ ਚੱਲਾ ਮੇਰੀ ਮੋਟਰਸਾਈਕਲ? ਉੱਥੇ ਕੱਪੜਾ ਮਾਰਨ ਲੱਗਾ, ਹੋੜੇ ਨੂੰ ਮੈਂ ਕਿਹੜਾ ਨਸਾ ਕੇ ਲੈ ਕੇ ਚੱਲਾਂ? ਅੱਛਾ ਅੱਛਾ, ਚਲੋ ਲੈ ਜਾ ਲੈ ਜਾ ਲੈ ਜਾ, ਕੋਈ ਗੱਲ ਨਹੀਂ। ਉਧਰੋਂ ਹੀ ਲੈ ਜਾ ਯਾਰ, ਇਧਰੋਂ ਡੇਗਣੀ ਹੂੰ। ਹੈ ਡੇਗਣੀ ਯਾਰ, ਕੀ ਮੁਸੀਬਤ ਗੱਲ ਪਾ ਬੈਠਾ ਮੈਂ ਤਾਂ ਯਾਰ। ਭਾਜੀ ਇਹਨੂੰ ਵਾਬੂ ਮਾਰ ਲਓ ਤਾਂ ਕਿ ਖੁਸ਼ਕ ਹੋ ਜਾਵੇ। ਉਹ ਮਾਰਨਾ ਹੋੜੇ ਨੂੰ ਮੈਂ ਡਾ ਕੇ ਨਾ ਲੈ ਆਵਾਂ? ਨਹੀਂ ਡਾਣੀ ਨਹੀਂ ਭਾਈ, ਇਹਨੂੰ ਵਾਬੂ ਮਾਰੋ, ਇਹਨੂੰ ਲਿਆ ਕੇ। ਮਾਰਨੇ ਮਾਰਨੇ ਲਾ ਨਾ ਲਈ ਪਲੱਗ, ਲਾ ਨਾ ਲਗੀ ਬੇਕੋ ਦੇ। ਕਰ ਲੋ, ਕਿੰਨੀ ਕੁ ਦੇਰ ਲਾਣੀ ਏ? ਮੈਂ ਜਾਣਾ ਹੈ, ਮੇਰੇ ਕੋਲ ਟਾਈਮ ਕੋਈ ਨਹੀਂ ਹੈਗਾ। ਹੋ ਗਈ ਯਾਰ, ਹੋ ਗਈ। ਕੰਮ ਰਿਲੈਕਸ ਹੋ ਕੇ ਕਰਨਾ ਹੈ, ਪਤਾ ਨਾ ਬਾਪ ਦਾਦੇ ਦੀ ਮੋਟਰਸਾਈਕਲ। ਯਾਰ ਮੈਨੂੰ ਪਤਾ, ਮੈਨੂੰ ਸ਼ੁਰੂ ਤੋਂ ਲੈ ਕੇ ਪੜਦਾਦੇ ਤੋਂ ਮਿਲੀ, ਪੜਦਾਦੇ ਤੋਂ। ਹਾਂ ਮੈਨੂੰ ਪਤਾ। ਪੜਦਾਦੇ ਤੋਂ ਦਾਦੇ ਕੋਲ ਆਈਏ, ਦਾਦੇ ਤੋਂ ਮੇਰੇ ਪਿਓ ਕੋ ਆਈਏ, ਪਿਓ ਕੋ ਮੇਰੇ ਕੋਲ ਆਈ, ਤੇ ਮੈਂ ਅੱਗੇ ਨਸਲਾਂ ਨੂੰ ਚਲਾਣੀ ਏ। ਠੀਕ ਯਾਰ, ਤੂੰ ਮੇਰੇ ਲੋ ਭਾਵੇਂ ਕਿੱਥੇ ਮਰਜ਼ੀ ਚਲਾ ਲਵੇਂ। ਆ ਭਾਜੀ ਇੱਥੇ ਵੀ ਮਾਰ ਲੋ, ਇਹ ਵੇਖੋ ਇੱਥੇ ਮਾਰੋ। ਭਾਈ ਉੱਥੇ ਤੁਸੀਂ ਬਹਿਣਾ ਹੈ ਕਿ ਨਹੀਂ? ਮੈਂ ਬੈਠਾ ਹੀ ਆ, ਤੂੰ ਮਾਰ ਬਸ। ਜਾ ਮੇਰਾ ਵੀਰ, ਉੱਥੇ ਬਹਿ ਜਾ ਕੇ। ਕੀ ਮੁਸੀਬਤ ਜੀ ਮੇਰੇ ਗੱਲ ਪੈ ਗਈ ਹੈ, ਕਿੱਥੋਂ ਆ ਗਈ ਸ਼ਲੇਸ਼ ਦੀ? ਉਹ ਚੱਕਾ ਘੁਮਾ ਕੇ ਮਾਰ ਯਾਰ। ਲੈ ਘੁਮਾ ਕੇ ਮਾਰੇ, ਭੰਬੀਰੀ ਏ। ਘੁਮਾ ਕੇ ਮਾਰ ਯਾਰ ਤੂੰ ਮੈਨੂੰ। ਮੈਂ ਘੁਮਾ ਕੇ ਤੇਰੇ ਮੂੰਹ ਤੇ ਨਾ ਮਾਰ ਦੇ। ਉਹ ਯਾਰ ਮੋਟਰਸਾਈਕਲ ਤੇ ਚੱਕਾ ਘੁਮਾਣਾ ਹੈ, ਮੇਰੇ ਨਹੀਂ ਘੁਮਾਣੀ। ਭਾਜੀ ਆਰਾਮ ਨਾਲ ਕੰਮ ਕਰਨਾ ਹੈ, ਰਿਲੈਕਸ ਹੋ ਕੇ, ਕੋਈ ਜਲਦਬਾਜ਼ੀ ਨਹੀਂ ਹੈਗੀ। ਇਹਦੇ ਘਰਲੇ ਨੂੰ ਕਿਵੇਂ ਬਰਦਾਸ਼ਤ ਕਰ? ਮੇਰੇ ਕੋਲ ਟਾਈਮ ਨਹੀਂ ਹੈਗਾ, ਥੋੜੀ ਜਲਦੀ ਕਰੀ ਜ਼ਰਾ। ਮੇਰੇ ਹਿਸਾਬ ਨਾਲ ਇਹਦੇ ਘਰਲੇ ਵੀ ਇਹਦੇ ਧੋਖੇ ਹੋਏ ਨੇ। ਉਹ ਕਿੱਡੀ ਸ਼ਲੇਸ਼ ਜੀ ਹੈਗੀ ਹੈ ਨਾ। ਚਲੋ ਜੀ, ਹੋ ਗਿਆ ਭਾਈ? ਹੋ ਗਈ ਹੈ ਯਾਰ। ਚਲੋ ਭਾਈ ਹੁਣ ਪੈਸੇ ਦੇ ਦਿਓ, ਅਸੀਂ ਹੋਰ ਵੀ ਕੰਮ ਕਰਨਾ ਹੈ ਕਿ ਅਸੀਂ ਤੇਰੇ ਤੇ ਹੀ ਰਹਿਣਾ ਸਾਰੀ ਦਿਹਾੜੀ? ਉਹ ਭਾਜੀ ਕੀ ਹੋ ਗਿਆ, ਇਹ 2 ਮਿੰਟਾਂ ਵਿੱਚ ਮੋਟਰਸਾਈਕਲ ਧੋ ਕੇ ਇੱਥੇ ਲੈ ਆਈਏ, ਦੇ ਦੇਣਾ ਪੈਸੇ, ਭੱਜਾ ਜਾਂਦਾ, ਮੈਂ ਚੈੱਕ ਤਾਂ ਕਰ ਲਵਾਂ। ਉਹ ਭਾਜੀ ਕੀ ਕੀਤਾ ਇਹ? ਮੇਰੀ ਮੋਟਰਸਾਈਕਲ ਖਰਾਬ ਕਰ ਦਿੱਤੀ ਏ। ਉਹ ਭਾਈ ਤੁਹਾਡੇ ਅੱਖਾਂ ਦੇ ਸਾਹਮਣੇ ਤੇ ਸਿਰਫ ਧੋਤੀ ਇਹਨੂੰ, ਅਸੀਂ ਹੋੜੇ ਨੂੰ ਕੀ ਕੀਤਾ? ਉਹ ਯਾਰ ਮੈਂ ਚੱਲਦੀ ਲੈ ਆਇਆ ਸਾਂ, ਤੂੰ ਬੰਦ ਕਰਾ ਦਿੱਤੀ ਆ। ਪਤਾ ਕੀ ਕੱਢ ਲਏ ਵਿੱਚੋਂ, ਕੀ ਕੱਢੇ ਵਿੱਚੋਂ? ਲੈ ਮੈਂ ਇਹਦੇ ਚੋਂ ਕੱਢ ਲਏ, ਇਹ ਲੈ ਜੇ। ਉਹ ਭਾਜੀ ਨਹੀਂ ਸਟਾਰਟ ਹੁੰਦੀ, ਸਟਾਰਟ ਕਰਕੇ ਦਿਓ। ਭਾਈ ਇਹਨੂੰ ਮਿਸਤਰੀ ਕੋਲ ਲੈ ਕੇ ਜਾਓ, ਉੱਥੇ ਜਾ ਕੇ ਸਟਾਰਟ ਕਰੋ। ਭਾਜੀ ਕਿਹੜਾ ਮਿਸਤਰੀ? ਮੈਂ ਭਾਈ ਚੱਲਦੀ ਲੈ ਆਇਆ ਸਾਂ ਤੇ ਮੈਨੂੰ ਚੱਲਦੀ ਦੇ, ਮੈਨੂੰ ਨਹੀਂ ਪਤਾ, ਸਟਾਰਟ ਕਰਕੇ ਦੇ ਇਹਨੂੰ। ਉਹ ਭਾਜੀ ਸਟਾਰਟ ਕਰੋ ਇਹਨੂੰ। ਭਾਈ
ਇਹਨੂੰ ਜਾਓ ਮਿਸਤਰੀ ਕੋਲ ਲੈ ਕੇ ਜਾਓ, ਉਹਦੇ ਕੋਲ ਜਾ ਕੇ ਸਟਾਰਟ ਕਰਵਾਓ। ਭਾਜੀ ਤੁਸੀਂ ਮਿਸਤਰੀ ਕੋਲ ਜਾਣੀ ਏ, ਮੈਂ ਚਲਦੀ ਲੈ ਆਇਆ ਸਾਂ, ਮੈਂ ਚਲਦੀ ਲਿਜਾਣੀ ਏ। ਸਟਾਰਟ ਕਰੋ, ਮੈਨੂੰ ਨਹੀਂ ਪਤਾ। ਭਾਈ ਹੁਣ ਤੁਸੀਂ ਕਿਵੇਂ ਮੇਰੀ ਜਾਨ ਛੱਡਦੇ? ਉਹ ਭਾਜੀ ਤੁਸੀਂ ਇਹਨੂੰ ਲੈ ਕੇ ਜਾਓ ਤੇ ਸਟਾਰਟ ਕਰਕੇ ਲਿਆਓ, ਤੇ ਜਾਂ ਮੈਨੂੰ ਪੈਸੇ ਦਿਓ, ਠੀਕ ਏ, ਤੇ ਮੈਂ ਜਾ ਕੇ ਉਹਨੂੰ 100 200 ਲੱਗਣਾ ਜਿੰਨਾ ਲੱਗਣਾ ਉਹਨੂੰ ਭਾਈ ਦੇ ਕੇ ਤੇ ਮੈਂ ਜਾ ਕੇ ਸਟਾਰਟ ਕਰਾ ਲੈਣਾ। ਯਾਰ ਰੇਂਜ ਕਰ ਯਾਰ, ਤੂੰ ਮੇਰੀ ਜਾਨ ਛੱਡ। ਤੂੰ ਜਾ ਐ ਫੜ, ਆ 200 ਰੁਪਇਆ ਫੜ, ਉੱਥੋਂ ਜਾ ਕੇ ਇਹਨੂੰ ਸਟਾਰਟ ਕਰਵਾ ਲਈ ਤੇ ਮੇਰੀ ਜਾਨ ਛੱਡ ਜਾ। ਠੀਕ ਹੈ ਭਾਈ, ਜਾ। no, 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 no.